बिस्मिल्लाहिर्रहमानिर्रहीम, अस्सलाम वालेकुम मेरी यूट्यूब फैमिली, कैसे हो सब। दुआ है कि रब ताला तो सब नु खैर खरीयत ना रखे, अपने हिफ्ज़ व अमान से रखे और तोड़ियाँ तमाम जायज़ ख्वाहिशें पूरियाँ फरमाए। अज असी हाजिर हो बहुत जबरदस्त रेसिपी दे नाल। बनावांगे बीफ मलाई कढ़ाई, बहुत ही जानदार। तकरीबन 1.5 किलो बीफ है जिहड़ा बड़ा खूबसूरत कटिया होया, सेम साइज़ दियां बोटियां। साइज़ वड्डा छोटा नहीं होना चाहिए कि वरना लेना वो गलन च और खूबसूरती च बहुत ज़्यादा ना फर्क पै जाता है। ਅਤੇ ਇਹਨੂੰ ਅਸੀਂ ਧੋ ਕੇ ਅੱਛੇ ਤਰੀਕੇ ਦੇ ਨਾਲ ਰੱਖਿਆ ਔਰ ਇਹਦੇ ਨੀਚੇ ਪਲੇਟ ਰੱਖੀ ਹੈ ਅਤੇ ਇਹ ਦੇਖਣਾ ਪਲੇਟ ਹਾਲੇ ਵੀ ਇਹਦੇ ਵਿੱਚ ਬਲੱਡ ਜਿਹੜਾ ਨਾ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਆਸਤਾ ਆਸਤਾ। ਇਸ ਵਾਸਤੇ ਇਹਨੂੰ ਧੋ ਕੇ ਕਮ ਅਜ਼ ਕਮ ਪਹਿਲੇ 1 ਘੰਟਾ ਜਿਹੜਾ ਨਾ ਰੱਖਣਾ ਚਾਹੀਦਾ। ਅਤੇ ਦੋ ਇਹਦੇ 'ਚ ਪਿਆਜ਼ ਜਾਣਗੇ ਮੀਡੀਅਮ ਸਾਈਜ਼ ਦੇ ਕੱਟੇ ਹੋਏ, 1 ਪਿਆਲੀ ਦਹੀਂ ਜਾਏਗੀ, 1 ਪਿਆਲੀ ਇਹਦੇ ਟਮਾਟਰਾਂ ਦੀ ਜਾਏਗੀ ਔਰ 3 ਕੁ ਚਮਚ ਲਸਣ ਅਦਰਕ ਦਾ ਇਹਦੇ 'ਚ ਪੇਸਟ ਜਾਏਗਾ ਔਰ ਨਾਲ ਇਹਦੇ 'ਚ ਕਾਜੂ ਜਾਣਗੇ ਔਰ ਸਭ ਤੋਂ ਅਹਿਮ ਚੀਜ਼ ਹੈ ਇਹਦੇ 'ਚ ਕਰੀਮ ਜਾਏਗੀ। ਬੇਸ਼ੱਕ ਕੋਲਪਿਰ ਦੀ ਹੋ ਜਾਏ, ਹਲੀਬ ਦੀ ਹੋ ਜਾਏ, ਕੋਈ ਵੀ, ਲੇਕਿਨ ਕਰੀਮ ਲਾਜ਼ਮੀ ਹੋਣੀ ਚਾਹੀਦੀ। ਕਰੀਮ ਦੇ ਨਾਲ ਇਹਦਾ ਟੇਸਟ ਰਹਿਣਾ ਬਣ ਨਹੀਂ ਪਾਉਂਦਾ ਸਹੀ। ਸਭ ਤੋਂ ਪਹਿਲੇ ਅਸੀਂ ਕੜਾਹੀ ਚੜ੍ਹਾ ਦਿੱਤੀ ਚੁੱਲ੍ਹੇ 'ਤੇ। ਇਹਦੇ 'ਚ ਅਸੀਂ ਜਿਹੜਾ ਨਾ 1 ਪਿਆਲੀ ਕੁਕਿੰਗ ਆਇਲ ਐਡ ਕਰਾਂਗੇ। ਤੁਸੀਂ ਚਾਹੋ ਤਾਂ ਮੱਖਣ ਵੀ ਐਡ ਕਰ ਸਕਦੇ ਹੋ ਜਾਂ ਦੇਸੀ ਘੀ ਵੀ, ਲੇਕਿਨ ਜਿਹੜਾ ਹੈ ਆਇਲ ਇਹਦੇ 'ਚ ਵੀ ਕੋਈ ਮਸਲਾ ਨਹੀਂ, ਕੋਈ ਟੈਨਸ਼ਨ ਨਹੀਂ। ਅਤੇ ਇਹਦੇ 'ਚ 1 ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਐਡ ਕਰਾਂਗੇ, 2 ਤੇਜ਼ਪਾਤ ਐਡ ਕਰਾਂਗੇ, 1 ਮੋਟੀ ਇਲਾਚੀ ਔਰ ਬਾਦੀਆਂ ਦੇ ਫੁੱਲ ਦੀਆਂ ਕਲੀਆਂ 1-2 ਨਾਲ ਲੌਂਗ। ਇਹਨਾਂ ਨੂੰ ਅਸੀਂ 20 ਤੋਂ 15 ਸੈਕਿੰਡ ਜਿਹੜਾ ਨਾ ਇਹਨੂੰ ਕੜਕੜਾ ਕੇ ਅਤੇ ਨਾਲ ਹੀ ਅਸੀਂ ਲਸਣ ਅਦਰਕ ਦਾ ਪੇਸਟ ਐਡ ਕਰ ਦਿਆਂਗੇ। ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਪਕਾਉਣਾ, ਜ਼ਿਆਦਾ ਦੇਰ ਅਗਰ ਪਕਾਇਆ ਤਾਂ ਸੜ ਜਾਣਗੇ। ਬਿਸਮਿਲ੍ਲਾਹਿਰਰਹਮਾਨਿਰਰਹੀਮ। ਲਸਣ ਅਦਰਕ ਦੇ ਪੇਸਟ ਨੂੰ 1.5 ਮਿੰਟ ਭੁੰਨ ਕੇ ਅਤੇ ਫਿਰ ਅਸੀਂ ਇਹ 'ਚ ਬੀਫ ਐਡ ਕਰਾਂਗੇ। ਇਹ ਸਾਡਾ ਲਸਣ ਅਦਰਕ ਦਾ ਪੇਸਟ ਹਲਕਾ ਹਲਕਾ ਫਰਾਈ ਹੋ ਗਿਆ, ਹੁਣ ਅਸੀਂ ਇਹਦੇ 'ਚ ਬੀਫ ਐਡ ਕਰ ਦਿਆਂਗੇ। ਬਿਸਮਿਲ੍ਲਾਹਿਰਰਹਮਾਨਿਰਰਹੀਮ। ਹੁਣ ਇਹਨੂੰ 4 ਤੋਂ 5 ਮਿੰਟ ਬੁਣਾਂਗੇ ਅੱਛੇ ਤਰੀਕੇ ਦੇ ਨਾਲ, ਲਸਣ ਅਦਰਕ ਦੇ ਪੇਸਟ ਜਿਹੜੀ, ਤਾਂ ਕਿ ਜਿਹੜਾ ਨਾ ਇਹਦੀ ਅੱਛੇ ਤਰੀਕੇ ਦੇ ਨਾਲ ਬੁਣਾਈ ਹੋ ਜਾਏ, ਇਹਦਾ ਕਲਰ ਲਾਈਟ ਜਿਹਾ ਚੇਂਜ ਹੋ ਜਾਏ ਔਰ ਇਹਦੀ ਖੁਸ਼ਬੂ ਜਿਹੜੀ ਹੈ ਨਾ ਜ਼ਬਰਦਸਤ ਹੋ ਜਾਏ। ਹੁਣ 1 ਮਿੰਟ ਹੋਇਆ ਇਹਨੂੰ ਬੁਣਦਿਆਂ ਹੋਇਆਂ ਅਤੇ ਦੇਖਿਆ ਇਹਦਾ ਕਲਰ ਹੁਣ ਕਿੰਨਾ ਡਿਫਰੈਂਟ ਹੋ ਗਿਆ ਔਰ ਕਿੰਨਾ ਖੂਬਸੂਰਤ ਲੱਗ ਰਿਹਾ। ਅਤੇ ਜਿੰਨੀ ਦੇਰ ਤੱਕ ਇਹਦੀ ਬੁਣਾਈ ਕੰਪਲੀਟ ਹੋਏਗੀ, ਅਸੀਂ ਜਿਹੜਾ ਉਹ ਬਲੈਂਡਰ ਜਾਰ ਦੇ ਵਿੱਚ ਪਾ ਕੇ ਦਹੀਂ ਵੀ ਔਰ ਪਿਆਜ਼, ਟਮਾਟਰ ਔਰ ਕਾਜੂ ਅਸੀਂ ਇਹਨੂੰ ਅੱਛੇ ਤਰੀਕੇ ਦਾ ਨਾ ਫਾਈਨ ਜਿਹੜਾ ਨਾ ਪੇਸਟ ਬਣਾ ਲਵਾਂਗੇ। ਅਤੇ ਨਾਲ ਨਾ ਰਿਹਾ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ ਤਾਂ ਕਿ ਇਹਦਾ ਨਾ ਟੋਟਲੀ ਰੈਸਪੀ ਜਿਹੜੀ ਹੈ ਨਾ ਉਹ ਪੱਲੇ ਪੈ ਸਕੇ, ਤਾਂ ਕਿ ਅਗਰ ਉਹਦੀ ਕਾਪੀ ਕਰਨਾ ਚਾਹੋ ਤਾਂ ਬਿਲਕੁਲ ਕੰਪਲੀਟਲੀ ਹੋ ਸਕੇ। ਬਿਸਮਿਲ੍ਲਾਹਿਰਰਹਮਾਨਿਰਰਹੀਮ। ਇਹ ਦਿਖਾ ਨਹੀਂ ਪਾ ਰਹੀ ਮੈਂ ਕਿਉਂਕਿ ਕੈਮਰਾ ਬਾਰ ਬਾਰ ਘੁਮਾਉਣਾ ਪੈ ਰਿਹਾ ਇਸ ਵਾਸਤੇ, ਤਾਂ ਮੈਂ ਹੁਣ ਦਿਖਾ ਨਹੀਂ ਪਾ ਰਹੀ, ਲੇਕਿਨ ਮੈਂ ਸਾਰੀਆਂ ਚੀਜ਼ਾਂ ਜਾਰ ਦੇ ਵਿੱਚ ਐਡ ਕਰਕੇ ਅਤੇ ਇਹਨਾਂ ਨੂੰ ਹੁਣ ਜਿਹੜਾ ਨਾ ਪੀਸਣ ਲੱਗੀ ਹਾਂ ਮੈਂ। ਮੈਂ ਹੁਣ ਗੋਸ਼ਤ ਨੂੰ ਬੁੰਦਿਆਂ ਹੋਇਆਂ, ਤਕਰੀਬਨ 4 ਕੁ ਮਿੰਟ ਹੋ ਗਏ ਨੇ। ਦੇਖਿਆ ਹੁਣ ਆਇਲ ਟੋਟਲੀ ਅਲੱਗ ਹੋ ਗਿਆ ਅਤੇ ਬੂਟੀਆਂ ਬਿਲਕੁਲ ਜਿਹੜੀਆਂ ਨਾ ਸਾਫ਼ ਸੁਥਰੀਆਂ ਹੋ ਗਈਆਂ, ਇਹਦੇ ਵਿੱਚ ਪਾਣੀ ਦੇ ਅਸਰਾਤ ਜਾਂ ਲਸਣ ਅਦਰਕ ਦਾ ਪਾਊਡਰ ਉਹ ਸਾਰਾ ਪਿਸਿਆ ਗਿਆ। ਇਸ ਸਟੇਜ 'ਤੇ ਅਸੀਂ ਮਸਾਲੇ ਐਡ ਕਰਾਂਗੇ। ਬਿਸਮਿਲ੍ਲਾਹਿਰਰਹਮਾਨਿਰਰਹੀਮ। 1.5 ਚਮਚ ਇਹ ਸੁਰਖ ਮਿਰਚ ਜਾਏਗੀ, ਜਿਹੜਾ ਨਾ ਥੋੜ੍ਹਾ ਜਿਹਾ ਤਿੱਖਾ ਘਰ ਵਾਲੇ ਪਸੰਦ ਕਰਦੇ ਨੇ, ਤੁਸੀਂ ਕੰਮ ਜਾਂ ਜ਼ਿਆਦਾ ਕਰ ਸਕਦੇ ਹੋ ਆਪਣੇ ਟੇਸਟ ਦੇ ਮੁਤਾਬਕ। ਅਤੇ 1.5 ਚਮਚ ਇਹਦੇ ਜਿਹੜਾ ਨਾ ਕੁੱਟੀ ਹੋਈ ਮਿਰਚ ਜਾਏਗੀ ਔਰ 1.5 ਚਮਚ ਹੀ ਇਹਦੇ 'ਚ ਹਲਦੀ ਜਾਏਗੀ, 1.5 ਚਮਚ ਹੀ ਇਹਦੇ 'ਚ ਨਮਕ ਜਾਏਗਾ। ਥੋੜ੍ਹਾ ਜਿੰਨਾ ਕੰਮ ਜਾਂ ਜ਼ਿਆਦਾ ਅਗਰ ਜ਼ਰੂਰਤ ਹੋਵੇ ਤਾਂ ਬਾਅਦ 'ਚ ਕੀਤਾ ਜਾ ਸਕਦਾ, ਜ਼ਿਆਦਾ ਤਾਂ ਨਹੀਂ ਕੀਤਾ ਜਾ ਸਕਦਾ, ਮਤਲਬ ਅਗਰ ਦੁਬਾਰਾ ਐਡ ਕਰਨਾ ਹੋਵੇ ਤਾਂ ਕੀਤਾ ਜਾ ਸਕਦਾ ਔਰ ਥੋੜ੍ਹੀ ਜਿੰਨੀ ਇਹਦੇ 'ਚ ਜਿਹੜੀ ਨਾ 1/4 ਚਮਚ ਹੈ ਕਸ਼ਮੀਰੀ ਮਿਰਚ ਦੀ ਜਾਏਗੀ। ਕਾਲੀ ਮਿਰਚ ਹਾਲੇ ਅਸੀਂ ਨਹੀਂ ਐਡ ਕਰਾਂਗੇ ਕਿਉਂਕਿ ਉਹ ਪਹਿਲੇ ਐਡ ਕਰ ਦਿਓ ਤਾਂ ਹਲਕਾ ਹਲਕਾ ਸਾਲਨ ਜਿਹੜਾ ਨਾ ਬਲੈਕ ਦੀ ਤਰਫ ਚਲਾ ਜਾਂਦਾ ਅਤੇ ਉਹ ਨਹੀਂ ਹੋਣਾ ਚਾਹੀਦਾ। ਅਤੇ ਹੁਣ ਨਾਲ ਹੀ ਅਸੀਂ
ਜਿਹੜਾ ਪੇਸਟ ਬਣਾ ਕੇ ਰੱਖਿਆ ਸੀ ਪਿਆਜ਼ ਟਮਾਟਰ ਔਰ ਕਾਜੂ ਦਾ, ਦਹੀਂ ਮਿਕਸ ਕਰਕੇ ਹੁਣ ਅਸੀਂ ਐਡ ਕਰਾਂਗੇ ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਇਹਦੇ ਵਿੱਚ ਪਾਣੀ ਨਹੀਂ ਐਡ ਕੀਤਾ, ਇਹ ਦਹੀਂ ਦੇ ਪਾਣੀ ਦੇ ਵਿੱਚ ਹੀ ਨਾ ਅੱਛੇ ਤਰੀਕੇ ਦੇ ਨਾਲ ਗ੍ਰਾਇੰਡ ਹੋ ਗਿਆ। ਹੁਣ ਅਸੀਂ ਥੋੜ੍ਹਾ ਜਿੰਨਾ 2 ਘੁੱਟ ਪਾਣੀ ਪਾ ਕੇ ਇਹਦੇ 'ਚ ਨਾ ਉਹ ਸ਼ਾਮਿਲ ਕਰ ਦਿਆਂਗੇ ਤਾਂ ਕਿ ਇਹਦਾ ਨਾ ਇਹ ਜ਼ਾਇਆ ਨਾ ਹੋਵੇ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਹੁਣ ਇਹਦੀ ਅੱਛੇ ਤਰੀਕੇ ਦੇ ਨਾਲ ਬੁਣਾਈ ਕਰਾਂਗੇ ਤਾਂ ਕਿ ਮਸਾਲੇ ਯਕਜਾਨ ਹੋ ਜਾਣ, ਅਤੇ ਫਿਰ ਅਸੀਂ ਇਹਨੂੰ ਥੋੜ੍ਹਾ ਪਾਣੀ ਐਡ ਕਰਕੇ ਢੱਕ ਕੇ ਪਕਾਵਾਂਗੇ। ਅਗਰ ਕੁੱਕਰ ਦੇ ਵਿੱਚ ਪਕਾਇਆ ਜਾਏ ਤਾਂ 15 ਤੋਂ 18 ਮਿੰਟ 'ਚ ਬਹੁਤ ਸੋਹਣਾ ਜਿਹੜਾ ਨਾ ਬੀਫ ਗਲ ਜਾਂਦਾ, ਲੇਕਿਨ ਕੜਾਹੀ ਦੇ ਵਿੱਚ ਇਹਨੂੰ 40 ਮਿੰਟ ਈਜ਼ੀਲੀ, 35 ਤੋਂ 40 ਮਿੰਟ ਲੱਗ ਜਾਣਗੇ। ਇਹ ਹੁਣ ਸਾਡੇ ਗੋਸ਼ਤ ਨੂੰ ਭੁੰਦਿਆਂ ਹੋਇਆਂ ਹੋ ਗਏ ਨੇ ਤਕਰੀਬਨ 12 ਤੋਂ 13 ਮਿੰਟ। ਲਸਣ ਅਦਰਕ ਦੂਸਰਾ ਦਹੀਂ ਔਰ ਉਹ ਸਭ ਚੀਜ਼ਾਂ ਦਾ ਪੇਸਟ ਐਡ ਕਰਨ ਤੋਂ ਬਾਅਦ ਅਤੇ ਇਸ ਸਟੇਜ 'ਤੇ ਅਸੀਂ ਹੁਣ ਘਰ ਦਾ ਬਣਿਆ ਹੋਇਆ ਮਸਾਲਾ ਇਹਦੇ 'ਚ ਐਡ ਕਰ ਦਿਆਂਗੇ ਔਰ ਥੋੜ੍ਹੀ ਕੁ ਇਹਦੇ 'ਚ ਕਰੀਮ ਐਡ ਕਰ ਦਿਆਂਗੇ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਖੂਬਸੂਰਤ ਤਰੀਨ ਚੀਜ਼ ਥੋੜ੍ਹੀ ਜਿਹੀ ਇਹਦੇ 'ਚ ਕਾਲੀ ਮਿਰਚ ਐਡ ਕਰਾਂਗੇ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਬਿਲਕੁਲ ਹਲਕੀ ਜਿਹੀ ਨਹੀਂ ਕਿਉਂਕਿ ਗਰਮ ਮਸਾਲੇ ਦੇ ਵਿੱਚ ਵੀ ਆਲਰੇਡੀ ਮੌਜੂਦ ਹੈ ਔਰ 1 ਚਮਚ ਇਹਦੇ 'ਚ ਪਿਸਿਆ ਹੋਇਆ ਸੁੱਕਾ ਧਨੀਆ ਇਹ ਐਡ ਕਰ ਦਿਆਂਗੇ। ਹੁਣ ਅੱਛੇ ਤਰੀਕੇ ਦੇ ਨਾਲ ਮਿਕਸ ਕਰਾਂਗੇ ਔਰ 1 ਪਿਆਲੀ ਪਾਣੀ ਦੀ ਪਾ ਕੇ ਅਸੀਂ ਇਹਨੂੰ ਢੱਕ ਕੇ ਰੱਖ ਦਿਆਂਗੇ ਤਕਰੀਬਨ 15 ਤੋਂ 20 ਮਿੰਟ ਵਾਸਤੇ, ਕਿਉਂਕਿ ਦਹੀਂ 'ਚ ਨਾ ਖਟਾਸ ਹੁੰਦੀ ਹੈ, ਦਹੀਂ ਦੇ ਨਾਲ ਗੋਸ਼ਤ ਜਲਦੀ ਗਲ ਜਾਂਦਾ ਹੈ। ਅਸੀਂ ਦਹੀਂ ਇਹਦੇ 'ਚ ਐਡ ਕੀਤੀ ਹੈ ਔਰ ਟਮਾਟਰ ਵਗੈਰਾ ਐਡ ਕੀਤੇ ਨੇ, ਉਹਨਾਂ ਦੇ ਪਾਣੀ ਦੇ ਨਾਲ ਕਾਫੀ ਹੱਦ ਤੱਕ ਗਲ ਚੁੱਕਾ। ਜਿਹੜੀ ਬਕਾਇਆ ਕਸਰ ਹੈ 1 ਪਿਆਲੀ ਛੋਟੀ ਪਾਣੀ ਦੀ ਐਡ ਕਰਕੇ ਅਤੇ ਫਿਰ ਅਸੀਂ ਇਹਨੂੰ ਹੁਣ ਜਿਹੜਾ ਨਾ ਦਮ 'ਤੇ ਰੱਖ ਦਿਆਂਗੇ 15 ਤੋਂ 18 ਮਿੰਟ ਵਾਸਤੇ। ਫਿਰ ਅਸੀਂ ਮਿਲਦੇ ਹਾਂ ਤੁਹਾਨੂੰ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਪਾਣੀ ਇਹਦੇ 'ਚ ਐਡ ਕਰਤਾ, ਦਿਖਾ ਨਹੀਂ ਸਕੇ ਜਲਦੀ ਥੋੜ੍ਹਾ ਐਡ ਕਰਤਾ, ਅਤੇ ਹੁਣ ਅਸੀਂ ਢੱਕਣਾ ਬੰਦ ਕਰਕੇ ਅਤੇ ਇਹਨੂੰ 18 ਮਿੰਟ ਵਾਸਤੇ ਅਸੀਂ ਇਹਨੂੰ ਜਿਹੜਾ ਨਾ ਦਮ ਦਿਆਂਗੇ ਤਾਂ ਕਿ ਅੱਛੇ ਤਰੀਕੇ ਦੇ ਨਾਲ ਗੋਸ਼ਤ ਜਿਹੜਾ ਗਲ ਕੇ ਸਹੀ ਯਕਜਾਨ ਹੋ ਜਾਏ ਮਸਾਲਿਆਂ ਦੇ ਨਾਲ। ਇਹ ਹੁਣ 18 ਮਿੰਟ ਹੋ ਗਿਆ ਸਾਡੇ ਗੋਸ਼ਤ ਨੂੰ ਪੱਕਦਿਆਂ ਹੋਇਆਂ, ਅਤੇ ਹੁਣ ਅਸੀਂ ਇਹਦੀ ਫਲੇਮ ਬੰਦ ਕਰਤੀ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਔਰ 2 ਤੋਂ 3 ਮਿੰਟ ਇਹਨੂੰ ਛੱਡਾਂਗੇ ਤਾਂ ਕਿ ਆਇਲ ਜਿਹੜਾ ਨਾ ਅੱਛੇ ਤਰੀਕੇ ਦੇ ਨਾਲ ਉੱਪਰ ਆ ਜਾਂਦਾ ਹੈ ਹਮੇਸ਼ਾ ਢੱਕ ਕੇ ਰੱਖਣ ਨਾਲ, ਅਤੇ ਫਿਰ ਅਸੀਂ ਡਿਸ਼ ਆਊਟ ਕਰਕੇ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਹਾਂ। ਇਹ ਹੁਣ ਹਾਂਡੀ ਨੂੰ ਦਮ ਦੇ ਕੇ ਰੱਖਿਆ ਹੋਇਆ, 5 ਮਿੰਟ ਹੋ ਗਿਆ, ਇਹਦਾ ਆਇਲ ਬਿਲਕੁਲ ਉੱਪਰ ਆ ਗਿਆ। ਹੁਣ ਡਿਸ਼ ਆਊਟ ਕਰ ਰਹੇ ਹਾਂ ਔਰ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਹਾਂ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਦੇਖਿਆ ਕਿਤਨੀ ਜ਼ਬਰਦਸਤ ਖੂਬਸੂਰਤ ਗ੍ਰੇਵੀ ਹੈ ਇਹਦੀ ਔਰ ਆਇਲ ਟੋਟਲੀ ਅਲੱਗ ਹੋ ਗਿਆ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਲਓ ਜੀ, ਸਾਡੀ ਬੀਫ ਮਲਾਈ ਕੜਾਹੀ ਜ਼ਬਰਦਸਤ ਰੈਡੀ ਹੋ ਗਈ। ਹੁਣ ਮਜ਼ੀਦ ਜਿਹੜਾ ਅਸੀਂ ਇੰਨੀ ਪਾਵਾਂਗੇ ਕਰੀਮ ਦੀ ਪੂਰੀ ਗਾਰਨਿਸ਼ ਕਰਾਂਗੇ ਕਰੀਮ, ਹਾਲਾਂਕਿ ਅਸੀਂ ਆਲਰੇਡੀ ਇਹ ਬਹੁਤ ਜ਼ਿਆਦਾ ਐਡ ਕਰ ਚੁੱਕੇ ਹਾਂ ਔਰ ਅਦਰਕ ਦੇ ਲੱਛੇ ਕੱਟੇ ਹੋਏ ਬਰੀਕ ਬਰੀਕ ਇਹਦੇ 'ਤੇ ਐਡ ਕਰਾਂਗੇ। ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਔਰ ਹਰਾ ਧਨੀਆ, ਖੂਬਸੂਰਤੀਆਂ ਹੀ ਖੂਬਸੂਰਤੀਆਂ, ਟੇਸਟ ਹੀ ਟੇਸਟ। ਔਰ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ, ਬੀਜ ਰਿਮੂਵ ਕਰਕੇ, ਕਿਉਂਕਿ ਬੀਜਾਂ 'ਚ ਨਾ ਕੜਵਾਹਟ ਹੁੰਦੀ ਹੈ ਅਤੇ ਕੋਈ ਹਲਕਾ ਫੁਲਕਾ ਰਹਿ ਗਿਆ ਹੋਵੇ ਤਾਂ ਨਹੀਂ ਪਤਾ, ਲੇਕਿਨ ਬਕਾਇਆ ਅਸੀਂ ਰਿਮੂਵ ਕਰ ਚੁੱਕੇ ਹਾਂ। ਠੀਕ ਹੈ, ਬੀਫ ਮਲਾਈ ਕੜਾਹੀ ਦੀ ਜ਼ਬਰਦਸਤ ਫਾਈਨਲ ਲੁੱਕ। ਅਗਰ ਮੇਰੀ ਰੈਸਪੀ ਤੁਹਾਨੂੰ ਅੱਛੀ ਲੱਗੀ ਹੈ ਤਾਂ ਕਮੈਂਟ ਔਰ ਸ਼ੇਅਰ ਲਾਜ਼ਮੀ ਕਰਿਆ ਕਰੋ, ਇਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ। ਬਾਕੀ ਮੇਰੀ ਤਰਫੋਂ ਤੁਹਾਡੇ ਸਭ ਵਾਸਤੇ ਦੁਆਵਾਂ, ਹਮੇਸ਼ਾ ਹੱਸਦੇ ਵਸਦੇ ਰਹੋ, ਆਬਾਦ ਰਹੋ। ਅਸਲਾਮੁ ਅਲੈਕੁਮ।